नमस्कार दोस्तों, मैं हाँ विनोद सिद्धू ते लैके आया तुहाडा पसंदीदा प्रोग्राम कुछ गल्लां मेरे शहर दीआं। जिवें कि तुसीं जाणदे हो कि इस प्रोग्राम विच असीं तुहानूं पंजाब दे वख-वख शहरां दी सैर करवाउंदे आ। उस लड़ी तहत अज असीं पहुंचे आ पंजाब दे बहुत ही खूबसूरत शहर हुशियारपुर विखे। ते आओ करदे आ हुशियारपुर शहर दी सैर। ਪੰਜਾਬ ਦਾ ਬਹੁਤ ਹੀ ਖੂਬਸੂਰਤ ਸ਼ਹਿਰ ਹੁਸ਼ਿਆਰਪੁਰ, ਸ਼ਿਵਾਲਿਕ ਦੀਆਂ ਮਨਮੋਹਕ ਪਹਾੜੀਆਂ ਦੇ ਪੈਰਾਂ ਵਿੱਚ ਵਸੇ ਇਸ ਸ਼ਹਿਰ ਨੂੰ ਛੋਟੀ ਕਾਸ਼ੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਇੱਕ ਇਤਿਹਾਸਿਕ ਸ਼ਹਿਰ ਹੈ। ਬਜਵਾੜੇ ਕਿਲੇ ਦੀਆਂ ਟੈਰੀਆਂ ਦੋ ਬੁਰਜੀਆਂ ਸ਼ੇਰਸ਼ਾਹ ਸੂਰ ਦੇ ਜਨਮ ਸਥਾਨ ਦੀ ਮਹਾਨ ਯਾਦਗਾਰ ਹੈ। ਇਤਿਹਾਸ ਦੇ ਇਸ ਖਜ਼ਾਨੇ ਨੂੰ ਬਚਾਉਣ ਲਈ ਸਮੇਂ ਸਮੇਂ 'ਤੇ ਆਵਾਜ਼ ਉੱਠਦੀ ਰਹੀ ਹੈ, ਪਰ ਕੋਈ ਕਾਰਵਾਈ ਹੁੰਦੀ ਨਹੀਂ ਦਿਸੀ। 12ਵੀਂ ਸ਼ਤਾਬਦੀ ਦਾ ਇਹ ਕਿਲ੍ਹਾ ਸ਼ਹਿਰ ਤੋਂ 3 ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਸੁਪ੍ਰਸਿੱਧ ਗਾਇਕ ਬੈਜੂ ਬਾਬਰਿਆਂ ਦੀ ਬਵਸਤਗੀ ਇਸ ਬਜਵਾੜੇ ਪਿੰਡ ਨਾਲ ਰਹੀ ਹੈ। ਕਿਸੇ ਜ਼ਮਾਨੇ ਵਿੱਚ ਰਿਆਸਤ ਦਾ ਪ੍ਰਵੇਸ਼ ਦਰਬਾਰ ਮੰਨਿਆ ਜਾਂਦਾ ਇਹ ਕਿਲ੍ਹਾ ਲੰਮੇ ਸਮੇਂ ਤੱਕ ਅਫਗਾਨ ਸ਼ਾਸਕਾਂ ਦੇ ਕਬਜ਼ੇ ਵਿੱਚ ਰਿਹਾ ਹੈ। ਹੁਸ਼ਿਆਰਪੁਰ ਦੀ ਧਰਤੀ ਨੂੰ ਪੀਰਾਂ ਫਕੀਰਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ। ਇਸ ਸ਼ਹਿਰ ਵਿੱਚ ਬਹੁਤ ਸਾਰੇ ਧਾਰਮਿਕ ਸਥਾਨ ਹਨ ਜੋ ਹੁਸ਼ਿਆਰਪੁਰ ਦੇ ਲੋਕਾਂ ਦੀ ਆਸਥਾ ਦੇ ਪ੍ਰਤੀਕ ਨੇ। ਲੋਕਾਂ ਦਾ ਮੰਨਣਾ ਹੈ ਕਿ ਇਸ ਸ਼ਹਿਰ ਉੱਪਰ ਹਮੇਸ਼ਾ ਪੀਰਾਂ ਫਕੀਰਾਂ ਦੀ ਮਿਹਰ ਰਹੀ ਹੈ। ਹੁਸ਼ਿਆਰਪੁਰ ਸੰਤਾਂ ਫਕੀਰਾਂ ਦੀ ਧਰਤੀ ਹੈ, ਜਿੱਥੇ ਕਿ ਹਰ ਮਜ਼ਹਬ ਦੇ ਲੋਕ ਰਹਿੰਦੇ ਆ। ਇਹਨਾਂ ਦਾ ਇੱਕ ਦੂਸਰੇ ਨਾਲ ਬਹੁਤ ਪਿਆਰ ਹੈ। ਜਿਸ ਜਗ੍ਹਾ 'ਤੇ ਅਸੀਂ ਬੈਠੇ ਹਾਂ ਇਹ ਹਜ਼ਰਤ ਬਾਬਾ ਸ਼ਾਹ ਖੁਸ਼ਹਾਲ ਸ਼ਾਹ ਜੀ ਦਾ ਦਰਬਾਰ ਹੈ, ਜੋ ਕਿ ਚਿੰਤਪੁਰਨੀ ਰੋਡ 'ਤੇ ਸਥਿਤ ਹੈ, ਹੁਸ਼ਿਆਰਪੁਰ ਤੋਂ 10 ਕਿਲੋਮੀਟਰ ਦੂਰੀ 'ਤੇ। ਇਸ ਤੋਂ 7 ਕਿਲੋਮੀਟਰ ਅੱਗੇ ਹਿਮਾਚਲ ਦੀ ਹੱਦ ਸ਼ੁਰੂ ਹੁੰਦੀ ਹੈ।
ਮੇਰਾ ਨਾਮ ਡਾਕਟਰ ਤਨਵੀਰ ਸਿੰਘ ਸੈਣੀ ਹੁਸ਼ਿਆਰਪੁਰ ਤੋਂ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕੁਝ ਗੱਲਾਂ ਮੇਰੇ ਸ਼ਹਿਰ ਦੀਆਂ ਦੀ ਟੀਮ ਨੂੰ ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਮੇਰਾ ਇੰਟਰਵਿਊ ਲੈਣਾ ਆਇਆ ਅਤੇ ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਇੱਕ MBBS ਡਾਕਟਰ ਹਾਂ। ਮੈਂ ਦੇਖਿਆ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬੱਚਿਆਂ ਦਾ ਪੜ੍ਹਾਈ ਵੱਲ ਬਹੁਤ ਜ਼ਿਆਦਾ ਧਿਆਨ ਹੈ ਅਤੇ ਮੈਂ ਇਹ ਵੀ ਦੇਖ ਰਿਹਾ ਕਿ ਮੈਡੀਕਲ ਲਾਈਨ ਵੱਲ ਵੀ ਬੱਚੇ ਬਹੁਤ ਜਾ ਰਹੇ ਅੱਜ ਕੱਲ੍ਹ ਅਤੇ ਇਸ ਰਿਲੇਟਡ ਮੈਂ ਹੁਸ਼ਿਆਰਪੁਰ ਦੇ ਵਿੱਚ ਸਾਡਾ ਡਾਕਟਰਸ ਏਮ ਐਜੂਕੇਸ਼ਨ ਕੰਸਲਟੈਂਸੀ ਲੈ ਕੇ ਆਏ ਹਾਂ ਅਤੇ ਇਹ ਆਪਾਂ ਡੀਲ ਕਰਦੇ ਹਾਂ ਸਟੂਡੈਂਟਸ ਫੋਰ MBBS ਅਬਰੋਡ ਅਤੇ ਇਹ ਬੁਕੋਵਿਨੀਅਨ ਸਟੇਟ ਮੈਡੀਕਲ ਯੂਨੀਵਰਸਿਟੀ ਫਰੋਮ ਯੂਕਰੇਨ ਤੋਂ ਆਪਾਂ ਓਫੀਸ਼ੀਅਲ ਰਿਪ੍ਰਜੈਂਟੇਟਿਵ ਹਾਂ ਪੰਜਾਬ 'ਚ ਅਤੇ ਆਪਾਂ ਬੱਚਿਆਂ ਨੂੰ ਜਿਹੜੇ ਨੀਟ ਕੁਆਲੀਫਾਈਡ ਅਤੇ ਪਲੱਸ ਟੂ ਦੇ ਜਿਹੜੇ ਸਟੂਡੈਂਟਸ ਆ ਮੈਡੀਕਲ ਸਟੂਡੈਂਟਸ ਉਹਨਾਂ ਨੂੰ ਐਡਮਿਸ਼ਨ ਇਨ ਫੋਰਨ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਦਿੰਦੇ ਹਾਂ ਅਤੇ ਗੌਰਮੈਂਟ ਯੂਨੀਵਰਸਿਟੀਜ਼ ਹੈ MCI ਯਾਨੀ ਕਿ ਮੈਡੀਕਲ ਕੌਂਸਲ ਆਫ ਇੰਡੀਆ ਅਤੇ WHO ਵਰਲਡ ਹੈਲਥ ਔਰਗਨਾਈਜੇਸ਼ਨ ਤੋਂ ਇਹ ਰੈਕੋਗਨਾਈਜ਼ਡ ਹੈ ਅਤੇ ਮੈਂ ਚਾਹਾਂਗਾ ਸਾਡਾ ਹੁਸ਼ਿਆਰਪੁਰ ਹੋਰ ਅੱਗੇ ਵਧੇ ਅਤੇ ਮੈਡੀਕਲ ਫੀਲਡ ਦੇ ਵਿੱਚ ਇਹਦਾ ਹੋਰ ਵੱਡਾ ਨਾਮ ਹੋਵੇ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਮੈਡੀਕਲ ਐਸਪੀਰੈਂਟਸ ਔਰ ਮੈਡੀਕਲ ਡਾਕਟਰਸ ਵਧਾ ਸਕੀਏ ਆਪਣੇ ਜ਼ਿਲ੍ਹੇ ਦੇ ਵਿੱਚ ਤਾਂ ਕਿ ਸਾਡੀ ਹੈਲਥ ਐਂਡ ਵੈਲਫੇਅਰ ਡਿਪਾਰਟਮੈਂਟ ਨੂੰ ਹੋਰ ਫਾਇਦਾ ਹੋ ਸਕੇ। ਥੈਂਕ ਯੂ ਵੈਰੀ ਮੱਚ। ਹੁਸ਼ਿਆਰਪੁਰ ਇੱਕ ਐਸਾ ਸ਼ਹਿਰ ਹੈ ਪੰਜਾਬ ਦਾ, ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕਾਂ ਦਾ ਔਰ ਸੰਤਾਂ ਦਾ ਸ਼ਹਿਰ ਹੈ ਇਹ, ਜਿਹੜਾ ਪ੍ਰਸਿੱਧ ਮੰਨਿਆ ਜਾਂਦਾ, ਔਰ ਅਸੀਂ ਇੱਥੇ ਦੇ ਵਸਨੀਕ ਹੈ ਔਰ ਇਸ ਦੇ ਅੰਡਰ ਅਸੀਂ ਲਿਬਵੈਲ ਕੰਪਨੀ ਨੂੰ ਰਨ ਕਰ ਰਹੇ ਹਾਂ। ਸਾਡੀ ਲਿਬਵੈਲ ਕੰਪਨੀ ਦੇ ਵਿੱਚ ਦੋ ਪ੍ਰੋਜੈਕਟ ਨੇ ਜਿਹਦੇ 'ਚ ਅਸੀਂ ਕੰਮ ਕਰ ਰਹੇ ਹਾਂ। ਇੱਕ ਤਾਂ ਲਿਬਵੈਲ ਸਮਾਰਟ ਕੇਅਰ, ਪਿਛਲੇ ਆਪਾਂ 2 ਸਾਲ ਤੋਂ ਲਿਬਵੈਲ ਸਮਾਰਟ ਕੇਅਰ ਦੇ ਵਿੱਚ ਪੇਸ਼ੈਂਟ ਕੇਅਰ ਐਟ ਹੋਮ ਪ੍ਰੋਜੈਕਟ ਦੇ ਅੰਡਰ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਜਿੰਨੇ ਵੀ ਬੈੱਡ ਰਿਡਨ ਪੇਸ਼ੈਂਟ ਹੁੰਦੇ ਆ, ਪੋਸਟ ਓਪਰੇਟਿਵ ਪੇਸ਼ੈਂਟ ਹੁੰਦੇ ਆ, ICU ਕੇਅਰ ਹੁੰਦੀ ਆ, ਅਸੀਂ ਉਹਨਾਂ ਨੂੰ ਨਰਸਿਸ ਔਰ ਕੇਅਰ ਟੇਕਰ ਪ੍ਰੋਵਾਈਡ ਕਰਦੇ ਹਾਂ। ਔਰ ਸੈਕਿੰਡ ਪ੍ਰੋਜੈਕਟ ਸਾਡਾ ਲਿਬਵੈਲ ਹੈਲਥ ਕੇਅਰ ਆ, ਉਹ ਪਿਛਲੇ 13 ਸਾਲ ਤੋਂ ਅਸੀਂ ਰਨ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਵਿੱਚ ਸਕਸੈਸਫੁਲੀ। ਉਹਦੇ ਵਿੱਚ ਅਸੀਂ ਹਰਬਲ ਪ੍ਰੋਡਕਟਸ ਦੀ ਜਿਹੜੀ ਸਰਵਿਸਿਜ਼ ਲੋਕਾਂ ਨੂੰ ਦੇ ਰਹੇ ਹਾਂ, ਉਹ ਸਾਡੇ ਪੰਚ ਤੁਲਸੀ ਆਉਂਦੀ ਹੈ, ਆਂਵਲਾ ਆਉਂਦਾ ਹੈ, ਗਲੋਈ ਜੂਸ ਆਉਂਦਾ, ਔਰ ਸਾਡੇ ਕਸਟਮਰ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਸੈਟਿਸਫਾਈਡ ਨੇ। ਲਿਬਵੈਲ ਸਮਾਰਟ ਕੇਅਰ ਦੇ ਵਿੱਚ ਅਸੀਂ ਤਕਰੀਬਨ ਅੱਜ ਤੱਕ 550 ਲੋਕਾਂ ਨੂੰ ਜਿਹੜੀ ਹੈ ਸਰਵਿਸਿਜ਼ ਦੇ ਚੁੱਕੇ ਹਾਂ, ਔਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਔਰ ਮਾਣ ਵੀ ਮਹਿਸੂਸ ਹੁੰਦਾ ਹੈ ਕਿ ਜਿੰਨੇ ਵੀ ਸਾਡੇ ਕਲਾਇੰਟ ਹੈ ਉਹ ਸਾਰੇ ਸੈਟਿਸਫਾਈਡ ਨੇ। ਔਰ ਮੇਰੇ ਕੋਲ ਇਸ ਲਈ 150 ਦੇ ਕਰੀਬ ਜਿਹੜਾ ਸਟਾਫ ਹੈ, ਨਰਸਿਸ ਸਟਾਫ ਹੈ, ਬਹੁਤ ਹੀ ਡੈਡੀਕੇਸ਼ਨ ਦੇ ਨਾਲ ਸਾਡੇ ਇਸ ਪ੍ਰੋਜੈਕਟ 'ਚ ਜੁੜਿਆ ਹੋਇਆ ਔਰ ਕੰਮ ਕਰ ਰਿਹਾ। ਔਰ ਜਿਹੜਾ ਸਾਡਾ ਆਉਣ ਵਾਲਾ ਟੀਚਾ ਹੈ 2021 ਤੱਕ, ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਕਰੀਬਨ 2000 ਲੋਕਾਂ ਨੂੰ ਅਸੀਂ ਹੋਰ ਸਰਵਿਸ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਵਾਂਗੇ। Myself Dr. Atul, I am a medical officer of Livel Smart Care. Lagbhag 2.5-3 saalan to appa Livel Smart Care run kar rahe hain, and it is basically a healthcare organization which is providing medical facilities at the doorstep
to the patients in Hoshiarpur, and we have two sub branches also, one in Ludhiana and another in Nawanshahr. Secondly, we are planning to expand our business in the cities of like Tri-City and Jalandhar also. So basically, je gal kariye apan Hoshiarpur di lagbhag 23 saala to assi itthe work kar rahe hain, and saada jehda basic motive hai is to serve old age people, to diseased people, and the people who are really need of a companionship. ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਬਜ਼ੁਰਗ ਜਿਹੜੇ ਹੈਗੇ ਆ, ਜਿਹੜੇ ਘਰਾਂ ਦੇ ਵਿੱਚ ਇਕੱਲੇ ਰਹਿੰਦੇ ਹੈ, ਉਹਨਾਂ ਦੇ ਬੱਚੇ ਜਿਹੜੇ ਹੈ ਅਬਰੋਡ ਰਹਿੰਦੇ ਜਾਂ ਕਿਤੇ ਕੰਮਾਂ ਕਾਰਾਂ ਦੇ ਕਰਕੇ ਬਾਹਰ ਰਹਿੰਦੇ ਹੈ, ਅਤੇ ਉਹ ਆਪਣੇ ਬਜ਼ੁਰਗਾਂ ਦੀ ਟੇਕ ਕੇਅਰ ਨਹੀਂ ਕਰ ਪਾਉਂਦੇ ਹੈ. ਸੋ ਵੀ ਆਰ ਪ੍ਰੋਵਾਈਡਿੰਗ ਦੈਟ ਫੈਸਿਲਿਟੀ ਐਟ ਦੇਅਰ ਡੋਰ ਸਟੈਪ, ਕਿ ਸਾਡਾ ਸਟਾਫ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਬਜ਼ੁਰਗਾਂ ਦੀ ਕੇਅਰ ਕਰਦਾ, ਉਹਨਾਂ ਨੂੰ ਪ੍ਰੋਪਰਲੀ ਟਾਈਮ ਟੂ ਟਾਈਮ ਜੋ ਉਹਨਾਂ ਦੀ ਰਿਕੁਆਇਰਮੈਂਟਸ ਹੈ, ਈਵਨ ਫੂਡ ਤੱਕ ਜਿਹੜਾ ਹੈ ਉਹ ਪ੍ਰਿਪੇਅਰ ਕਰਦਾ ਹੈ, ਉਹਨਾਂ ਨੂੰ ਖਾਣਾ ਖਿਲਾਉਂਦਾ ਹੈ, ਠੀਕ ਹੈ, ਉਹਨਾਂ ਨੂੰ ਬਰਸ਼ਿੰਗ ਕਰਵਾਉਂਦਾ ਹੈ, ਡੇਲੀ ਦੀਆਂ ਅਸਿਸਟਡ ਡੇਲੀ ਲਿਵਿੰਗਸ ਐਕਟੀਵਿਟੀਜ਼ ਦੇ ਵਿੱਚ ਹੈਲਪ ਆਊਟ ਕਰਦਾ ਹੈ. ਸੋ ਆਲ ਇਨ ਆਲ ਸਟਾਫ ਹਰ ਤਰੀਕੇ ਨਾਲ ਇੱਕ ਮਲਟੀ ਟਾਸਕਰ ਦਾ ਰੋਲ ਅਦਾ ਕਰਦਾ ਹੈ, ਲਾਈਕ ਕੰਪੇਨੀਅਨਸ਼ਿਪ ਵੀ ਉਹ ਦਿੰਦਾ ਹੈ, ਐਜ਼ ਅ ਹੈਲਥ ਕਾਊਂਸਲਰ ਵੀ ਉਹਨਾਂ ਨੂੰ ਗਾਈਡ ਕਰਦਾ ਹੈ, ਐਜ਼ ਅ ਡਾਈਟੀਸ਼ੀਅਨ ਉਹਨਾਂ ਦੀ ਡਾਈਟ ਦਾ ਖਿਆਲ ਰੱਖਦਾ ਹੈ, ਐਜ਼ ਅ ਮੋਨੀਟਰਿੰਗ ਪਾਰਟ 'ਤੇ ਵੀ ਉਹਦਾ ਬਹੁਤ ਯੋਗਦਾਨ ਰਹਿੰਦਾ ਹੈ. ਸੋ ਜੋ ਸਾਡਾ ਸਟਾਫ ਹੈ, ਮੈਂ ਉਹਦੇ ਬਾਰੇ ਗੱਲ ਕਰਾਂਗਾ. ਇਟ ਇਜ਼ ਆਲਸੋ ਆਫ ਟੂ ਟਾਈਪ, ਇੱਕ ਤਾਂ ਕੇਅਰ ਟੇਕਰ ਮੈਂ ਤੁਹਾਡੇ ਨਾਲ ਡਿਸਕਸ ਕਰ ਹੀ ਲਿਆ. ਸੈਕਿੰਡਲੀ, ਵੀ ਆਰ ਹੈਵਿੰਗ ਆਲਸੋ ਨਰਸਿੰਗ ਯੂਨਿਟ. ਨਰਸਿੰਗ ਯੂਨਿਟ ਵਿੱਚ ਪ੍ਰੋਫੈਸ਼ਨਲ ਨਰਸਿਸ ANM, GNM, BSc ਨਰਸਿੰਗ ਆਪਾਂ ਹਾਇਰ ਕਰਦੇ ਹਾਂ, ਉਹਨਾਂ ਨੂੰ ਟ੍ਰੇਨ ਕਰਦੇ ਹਾਂ ਅਕੋਰਡਿੰਗਲੀ ਟੂ ਵਰਕ ਇਨ ਅ ਹੋਮ ਹੈਲਥ ਕੇਅਰ ਐਟਮੋਸਫੀਅਰ, ਅਤੇ ਪੇਸ਼ੈਂਟ ਦੀ ਘਰ ਦੇ ਵਿੱਚ ਹੀ ICU ਵਾਂਗ ਜਾਂ ਬਿਲਕੁਲ OT ਵਾਂਗ ਜਿੱਦਾਂ ਇੱਕ ਕੇਅਰ ਹੁੰਦੀ ਹੈ ਉੱਦਾਂ ਸਾਡਾ ਸਟਾਫ ਕਰਦਾ ਹੈ. ਲੈਬੋਰਟਰੀ ਜਲੰਧਰ ਰੋਡ ਹੁਸ਼ਿਆਰਪੁਰ. ਅਸੀਂ ਇਹ ਲੈਬ 2001 ਵਿੱਚ ਸ਼ੁਰੂ ਕੀਤੀ ਸੀ, ਅਤੇ ਸ਼ੁਰੂ ਵਿੱਚ ਅਸੀਂ ਬਾਇਓਕੈਮਿਸਟਰੀ ਦੇ ਟੈਸਟ ਸ਼ੁਰੂ ਕੀਤੇ, ਉਸ ਤੋਂ ਬਾਅਦ ਅਸੀਂ ਹੋਰ ਮਸ਼ੀਨਾਂ ਲਗਾਈਆਂ ਇੱਥੇ. ਉਸ ਦਾ ਫਿਰ ਹੁਸ਼ਿਆਰਪੁਰ ਵਾਲਿਆਂ ਨੂੰ ਬੜਾ ਫਾਇਦਾ ਹੈ. ਪਹਿਲਾਂ ਲੋਕਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਪਰ ਹੁਣ ਅਸੀਂ ਜਲਦੀਆਂ ਇੱਥੇ ਹੀ ਉਹੀ ਮਸ਼ੀਨਾਂ ਅਸੀਂ ਇੱਥੇ ਲਗਾਈਆਂ ਹਾਂ, ਅਤੇ ਸਾਰੇ ਟੈਸਟ ਇੱਥੇ ਹੀ ਕਰਦੇ ਹਾਂ, ਜਿਸ ਤਰ੍ਹਾਂ ਕਿ ਹਾਰਮੋਨਸ ਅਤੇ ਹਿਸਟੋਪਥੋਲੋਜੀ, FNAC ਵਗੈਰਾ ਸਾਰੇ ਟੈਸਟ ਇੱਥੇ ਹੀ ਹੁੰਦੇ ਆ. ਹੁਣ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਹੁਸ਼ਿਆਰਪੁਰ ਵਾਲਿਆਂ ਨੂੰ ਇੱਥੇ ਹੀ ਸਾਰੀ ਫੈਸਿਲਿਟੀ ਹੈ, ਅਤੇ ਇੱਥੇ ਹੀ ਉਹ ਆਪਣਾ ਸਾਰੇ ਟੈਸਟ ਕਰਾ ਸਕਦੇ ਹਨ.
ਜਲੰਧਰ ਡੈਂਟਲ ਸਰਜਨ ਮੈਂ MDS ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ 23 ਸਾਲ ਦੀ ਸਰਵਿਸ ਤੋਂ ਬਾਅਦ ਰਿਟਾਇਰ ਹੋਇਆ ਅਤੇ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਆਪਣੇ ਵਿਚਾਰ ਪੇਸ਼ ਕਰਦਾ ਹਾਂ। ਹੁਸ਼ਿਆਰਪੁਰ ਜ਼ਿਲ੍ਹਾ ਪੰਜਾਬ ਦੇ ਅਤੇ ਹਿਮਾਚਲ ਦੇ ਕੰਢੇ 'ਤੇ ਸਥਾਪਿਤ ਹੋਣ ਕਰਕੇ ਇਸ ਨੂੰ ਕੰਢੀ ਦਾ ਏਰੀਆ ਕਿਹਾ ਜਾਂਦਾ ਹੈ, ਪਰ ਇੱਥੋਂ ਦੇ ਲੋਕ ਬਹੁਤ ਹੀ ਨਿੱਘੇ, ਸੂਝਵਾਨ ਅਤੇ ਪੜ੍ਹੇ ਲਿਖੇ ਹਨ ਅਤੇ ਇਹ ਆਪਣੀ ਲਿਆਕਤ ਦੇ ਨਾਲ ਹੀ ਅਣਜਾਣ ਬੰਦੇ ਨੂੰ ਵੀ ਕੁਛ ਇੱਕ ਪਲਾਂ ਦੇ ਵਿੱਚ ਹੀ ਆਪਣਾ ਬਣਾ ਲੈਂਦੇ ਹਨ। ਅੱਜ ਅਜੋਕੀ ਤਰੱਕੀ ਦੇ ਵਿੱਚ ਹੁਸ਼ਿਆਰਪੁਰ ਨੇ ਵੀ ਬਹੁਤ ਹੀ ਤੇਜ਼ੀ ਨਾਲ ਪਲਾਂਘਾਂ ਪੱਟੀਆਂ ਹਨ ਅਤੇ ਅਜੋਕੀ ਸ਼ੈਲੀ ਦੀ ਹਰ ਇੱਕ ਸਹੂਲਤ ਇੱਥੇ ਉਪਲਬਧ ਹੈ ਅਤੇ ਸਿਹਤ ਦੇ ਖੇਤਰ ਵਿੱਚ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਆਪਣਾ ਬਹੁਤ ਹੀ ਅੱਛਾ ਯੋਗਦਾਨ ਪਾ ਰਹੀਆਂ ਹਨ ਅਤੇ ਲੋਕਾਂ ਨੂੰ ਆਪਣੀ ਸਿਹਤ ਸੰਬੰਧੀ ਵੱਡੇ ਵੱਡੇ ਸ਼ਹਿਰਾਂ ਵੱਲ ਨਹੀਂ ਭੱਜਣਾ ਪੈਂਦਾ ਅਤੇ ਉਹ ਉਹਨਾਂ ਨੂੰ ਇੱਥੇ ਹੀ ਸਿਹਤ ਸਹੂਲਤਾਂ ਮੁਹੱਈਆ ਹੋ ਰਹੀਆਂ ਹਨ। ਸਰਕਾਰ ਵੱਲੋਂ ਮੈਡੀਕਲ ਕਾਲਜ ਸਥਾਪਿਤ ਕਰਨਾ ਇਸ ਜ਼ਿਲ੍ਹੇ ਲਈ ਬਹੁਤ ਹੀ ਵੱਡੀ ਉਪਲਬਧੀ ਹੈ ਅਤੇ ਸਿਹਤ ਸਹੂਲਤਾਂ ਦੇ ਖੇਤਰ ਵਿੱਚ ਬਹੁਤ ਹੀ ਤਰੱਕੀ ਹੋਵੇਗੀ। ਡੈਂਟਲ ਸਿਹਤ ਖੇਤਰ ਵਿੱਚ ਇੱਥੇ ਉੱਚਕੋਟੀ ਦੇ ਡਾਕਟਰ ਸਾਹਿਬਾਂ ਮੌਜੂਦ ਹਨ ਅਤੇ ਇਹ ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ ਜਿਵੇਂ ਚੰਡੀਗੜ੍ਹ, ਜਲੰਧਰ, ਲੁਧਿਆਣਾ ਬਹੁਤ ਹੀ ਕਿਫਾਇਤੀ ਰੇਟਾਂ ਦੇ ਉੱਤੇ ਡੈਂਟਲ ਸਿਹਤ ਸਹੂਲਤਾਂ ਮੁਹੱਈਆ ਕਰਵਾ ਰਹੇ ਹਨ, ਜਿਸ ਕਰਕੇ ਦੂਰ ਦੁਰਾਡੇ ਤੋਂ ਅਤੇ ਵਿਦੇਸ਼ਾਂ ਤੋਂ ਲੋਕ ਆਣ ਕੇ ਇਸ ਸਹੂਲਤ ਦਾ ਫਾਇਦਾ ਲੈ ਰਹੇ ਹਨ। ਓਰੋਫੇਸ਼ੀਅਲ 3D ਸਕੈਨ ਸੈਂਟਰ ਵਿੱਚ CBCT ਮਸ਼ੀਨ ਸਥਾਪਿਤ ਹੋਣ ਨਾਲ ਜ਼ਿਲ੍ਹਾ ਦੂਜੇ ਜ਼ਿਲ੍ਹਿਆਂ 'ਤੇ ਨਿਰਭਰ ਨਹੀਂ ਹੈ ਅਤੇ ਇੱਥੇ ਮਿਆਰੀ ਡਾਇਗਨੋਸ ਦੀਆਂ ਸਹੂਲਤਾਂ ਉਪਲਬਧ ਹਨ। ਨੋਬਲ ਡੈਂਟਲ ਸਰਜਰੀ ਆਪਣੇ 2 ਸਾਲ ਪੂਰੇ ਕਰਨ ਜਾ ਰਿਹਾ ਹੈ ਅਤੇ ਇਹ ਮਿਆਰੀ ਡੈਂਟਲ ਸਿਹਤ ਇਲਾਜ ਮੁਹੱਈਆ ਕਰਵਾ ਰਿਹਾ ਹੈ। ਇਸ ਸੈਂਟਰ ਵਿੱਚ ਡੈਂਟਲ ਇੰਪਲਾਂਟਸ, ਜਾ ਫ੍ਰੈਕਚਰ ਟ੍ਰੀਟਮੈਂਟ, ਬੱਚਿਆਂ ਦੇ ਇਲਾਜ ਦਾ ਕੇਂਦਰ, ਫਿਕਸ ਜਵਾੜੇ ਆਦਿ ਦੀ ਸਹੂਲਤ ਉਪਲਬਧ ਹੈ ਅਤੇ ਇੱਥੇ ਮਿਆਰੀ ਇੰਸਟਰੂਮੈਂਟ ਜਿਹੜੇ ਹੈ ਉਹ ਸਥਾਪਿਤ ਹਨ। ਹੁਸ਼ਿਆਰਪੁਰ ਜ਼ਿਲ੍ਹੇ ਦੀ ਤਰੱਕੀ ਵਾਸਤੇ ਅਸੀਂ ਯੋਗਦਾਨ ਪਾਉਣ ਲਈ ਵਚਨਬੱਧ ਹਾਂ ਅਤੇ ਅਸੀਂ ਤਨੋ ਮਨੋ ਇਸ ਦੀ ਸੇਵਾ ਕਰਦੇ ਰਹਾਂਗੇ। ਪਿਆਰ ਦਰਸ਼ਕੋ, ਅੱਜ ਦਾ ਐਪੀਸੋਡ ਤੁਹਾਨੂੰ ਕਿਹੋ ਜਿਹਾ ਲੱਗਿਆ? ਆਪਣੇ ਅਨਮੋਲ ਵਿਚਾਰ ਸਾਨੂੰ ਇਹਨਾਂ ਨੰਬਰਾਂ 'ਤੇ ਦੱਸ ਸਕਦੇ ਹੋ। ਅਗਲੇ ਐਪੀਸੋਡ ਵਿੱਚ ਫਿਰ ਕਰਾਂਗੇ ਹੁਸ਼ਿਆਰਪੁਰ ਸ਼ਹਿਰ ਦੀ ਸੈਰ। ਤਦ ਤੱਕ ਹੱਸਦੇ ਵੱਸਦੇ ਰਹੋ, ਰੱਬ ਰੱਖਾ।